अस्सलाम वालेकुम, वेलकम टू न्यू व्लॉग। सदा हंसते रहो, बसते रहो, शाद रहो ते आबाद रहो। आमीन सुम आमीन। माशाल्लाह जी, अज है जी चांद रात, सॉरी चांद रात नहीं है, चांद रात 10 दिन पहले गुजर चुकी है। मतलब जी ईद तो एक दिन, बस ईद एक रात का वक्फा रह गया ईदा च। असी तो भाई फिर भी चांद रात ही कहेंगे, ठीक है। तुम कमेंट करके दसो कि भैन भरा चांद रात ही कहें, ठीक है। तो जी अज है जी चांद रात, ठीक है। मेरे वालों सारों ज़्यादा ज़्यादा चांद रात मुबारक हो, ठीक है। तो बाकी जी अज असी ना ईद शीद दियाँ माड़िया मोटिया तैयारियां स्टार्ट कीतियां ने। मिस्त्री जड़े ने छुट्टी कर गए ने, अज उन्होंने छुट्टियां कीतियां। मिस्त्रियों ने खुद ही कहा, वो कहें कि असी ना मतलब भी एक दिन पहले ही छुट्टी करके जावे, फिर माड़ा मोटा जो काम हो जल्दी जल्दी हो ही जाए। जाती जी गल है, फिर जड़ा ना काम करना ही है। तो वह कहें भी चलो जी इन्ने दिन छुट्टी करनी है, उनके नालों बेहतर है भी असं हुण हुण कर जाइए। ईद तो बाद असं पता नहीं हुण वेखो किन्नी देर छुट्टियां करते तो किन्नी देर नहीं करते, ठीक है। तो जी ए वेखो, मैं एक हाथे मेहंदी ला भी ली हुई है, ए वेखो जी। वाह, इधर सीधे पासे तो मेरी फेवरेट आही मेहंदी है, ठीक है। सारे जेडे भैन भरा शुरू तो व्लॉग वेख रहे हैं, उन्होंने पता होगा भी आयशा दी सीधे हाथे तो फेवरेट मेहंदी आही है, ठीक है। तो बैक साइड से आ जी मेरी मम्मा ने मैनू जी स्टिकर लिया के दिते, उन्हें मैं एक हाथे लाई, बट मैं तुम्हें विखानी हाँ दूसरे हाथे लाई तो हाथ खराब हो गया। फिर जी मैनू ना किसी ने दसिया कि अगर आप स्परिट ना रूई तो स्परिट ला के आप मेहंदी में रगड़ रगड़ के उतारीए ना तो मेहंदी उतर जाती। अगर मतलब लाइक अगर मेहंदी हो जी कैमिकल वाली मेहंदी होंगी जिमें आप बाजारा बजूरों आप खरीदी दी कौन मेहंदी वो वाली हो तो उतरेगी। जे जे भैन भरा भैन लादियां ने खालस मेहंदी लादियां ने ना भी देसी मेहंदी वो नहीं भाई, उनका नहीं मैंने पता भी उतरती कि नहीं उतरती। फिलहाल मैंने इंदा पता वा तो इंदा वेखो, मैं 10 मिनट लगाई, 10 मिनट तो भी थोड़ी लाई है। तो इंदा कलर वेखो, उंगलियां वेखो, तौबा तौबा बहुत ज़्यादा कलर आ गया वा, ठीक है। तो बाकी जी आमना अरूज इकरा तिने जनिया गई हुई जी मेहंदी लवा, तो मेरी मम्मा ने मैनू नहीं जान दिता। मैं कहा मैं एक हाथ लग गई दूजे हाथ लवा लें, तो मम्मा कहती खोते जी तू हो गई हले तू मेहंदी लवान जाना घर बह के ला आपे। मैं कहा मम्मा मेरे को लगती, मैं कहती स्टिकर कर ली आकर दिता। मैं कहा मम्मा ठीक हो गया, मैं ला लैनी हूँ। फिर भाई मम्मा अगर तुम्हें पता है कोई हथियार मतलब मम्मा आप एड्डा व्डा हथियार है, असं तो बच्चे हो ही नहीं सकते ना, मम्मा तो बराबर ही असं नहीं कर सकते। इस वास्ते फिर जरा ना आप गया भी चलो कोई नहीं खैर है। तो लो जी आ जड़िया ना सफाइया जड़ियाँ इन्होंने कीतियाँ, तौबा तौबा तौबा। है पापा कह रहे हैं कि पुत्र ईद वाले जो 3 दिन ने ना तुम आपके घर ही कड़ने। मैं कहा ठीक हो गया। ऐ वेखो जी साड़ी गली माशाल्लाह किड्डी सोहनी साफ सुथरी हो गई, इन्हें सारा समान समून जोड़ता हो वा। तो बस ना इधरों रह गया वा आप चीज़ा चुकन वालियाँ, इन्ना ही साफ ही साफ कर लिया वा। तो इधरों वट्टे वुट्टे अज जी इंशाला असं चुक के सफाइया कर देनिया ने। तो उपरों भी मैं तुम्हें विखा के आनी हाँ हिपी फुल, अज उपर मिस्त्रियों ने कुछ नहीं किया, ठीक है। तुम मैं विखानी नीचे मिस्त्रियों ने सारा जरा काम शाम किया वा, ठीक है। लो जी ऐ जी छत दियाँ सफाइया की इन्होंने, छत सारे ना इन्ना को पानी रह गया वा भी कटना सी इन्होंने मम्मा ने ना छत धोती आ फिर पापा और ने रल के ना सारे उधरों किता वा मतलब पानी कड़िया कुड़िया वा। तो ऐ वेखो जी ऐ साढ़े फर्श पै गया है कि भी है फर्श, वट इज दिस की है मैनू हले भी नहीं पता लगा। अस्तगफिर एक लकड़ी का टुकड़ा तो लो जी आ साडा सोहना जिहा फर्श पै गया वा। तो अज जी असीं उत्ते छत पखा भी लवाना वा, ठीक है। तो आ फिलहाल छत का व्यू आ सारा। तो हुण जी चलने नीचे, तो नीचे जाके मैं तुहानूं विखानी हाँ कि अज मिस्त्रियों ने नीचे की काम किया वा, ठीक है।
ਲੇਟਰ ਚਲੋ ਜੀ, ਹੁਣ ਮੈਂ ਤੁਹਾਨੂੰ ਵਿਖਾਨੀ ਆ ਚਾਚੂ ਕੇ ਗੇਟ ਵਾਲੀਆ ਗੇਟ ਵਾਲਾ ਜਿਹੜਾ ਸਾਰਾ ਏਰੀਆ ਜਿਹੜਾ ਮਿਸਤਰੀ ਅੱਜ ਬਣਾ ਕੇ ਗਏ ਨੇ। ਇਹ ਵੇਖੋ ਜੀ, ਆਹ ਲੱਗਾ ਹੋਇਆ ਚਾਚੂ ਕਾ ਗੇਟ, ਤੇ ਆਹ ਹਲੇ ਤੱਕ ਖੋਲਣਾ ਹੀ ਨਹੀਂ ਗਾ। ਇੰਨੀ ਦੇਰ ਹੋ ਗਈ ਇਹਨੂੰ ਲੱਗੇ ਨੂੰ, ਪਰ ਹਲੇ ਵੀ ਮਿਸਤਰੀ ਨੇ ਕਿਹਾ ਇਹ ਗੇਟ ਨਹੀਂ ਖੁੱਲਣਾ ਚਾਹੀਦਾ। ਜੇ ਆ ਖੁੱਲ ਗਿਆ ਤੇ ਫਿਰ ਅੱਗੇ ਭਾਈ ਤੁਸੀਂ ਖੁਦ ਸਮਝਦਾਰ ਦੇ, ਠੀਕ ਹੈ। ਤੇ ਇਹ ਵੇਖੋ ਜੀ, ਇਹ ਮਿਸਤਰੀ ਲਾ ਕੇ ਗਏ ਨੇ ਕਿੱਡਾ ਸੋਹਣਾ ਫਰਸ਼। ਇਹ ਵੇਖੋ, ਹੈ ਇਹਨਾਂ ਬਾਲਾਂ ਨੂੰ ਰੋਕ ਰੋਕ ਥੱਕ ਗਿਆ ਵੀ ਆ ਗਿੱਲਾ ਇਹਦੇ ਉੱਤੇ ਨਹੀਂ ਤੁਰਨਾ, ਪਰ ਉਹ ਨਹੀਂ ਹਟੇ ਫਿਰ ਵੀ। ਹੁਣ ਜਿਹੜਾ ਮਿਸਤਰੀ ਫੁੱਲ ਫਰਸ਼ ਮੁਕੰਮਲ ਕਰਕੇ ਉੱਤੇ ਫੱਟੇ ਰੱਖ ਗਿਆ ਨੇ, ਤੇ ਇਹ ਹਲੇ ਜੀ ਕੱਚਾ ਹੋਇਆ। ਐਡਾ ਸੋਹਣਾ ਪਲੇਨ ਫਰਸ਼ ਪਾ ਗਿਆ ਨੇ ਤੇ ਹਲੇ ਆ ਕੱਚਾ ਹੋਇਆ ਵੀ। ਪੱਕਾ ਹੋਇਆ, ਪੱਕਾ ਹੋਇਆ ਕੀਮਤ ਮਤਲਬ ਸਹੀ ਪੈ ਗਿਆ। ਬਸ ਹੁਣ ਠੀਕ ਹੈ। ਤੇ ਆ ਜੀ ਚਾਚੂ ਹੋਰਾਂ ਕੀ ਬੈਠਕ ਹੈ, ਜਿੱਥੇ ਆ ਵੱਟੇ ਰੋੜੇ ਸਾਰਾ ਕੁਛ ਪਿਆ ਹੋਇਆ ਵਾ। ਇਹ ਚਾਚੂ ਹੋਰਾਂ ਨੇ ਬੈਠਕ ਭਾਈ ਬਣਾਉਣੀ ਆ, ਅਸੀਂ ਬੈਠਕ ਨਹੀਂ ਬਣਾਈ, ਠੀਕ ਹੈ। ਪਿੱਦਣੀ ਜੀ ਬੈਠਕ, ਠੀਕ ਹੈ। ਇਹ ਸਾਰੇ ਤਾਂ ਇੱਥੇ ਰੋੜੇ ਰੋੜੇ ਪੈ ਹੋਏ ਨੇ ਪਾਪਾ। ਇਹ ਹਲੇ ਪਿੱਦਣੀ ਐਡੀ ਵੱਡੀ ਹੈਗੀ, ਹਲੇ ਵੀ ਨਿੱਕੀ ਆ। ਵੈਸੇ ਆ ਜਿਹੜੀ ਐਡੀ ਵੱਡੀ ਟੇਪ ਆ, ਮਿਸਤਰੀਆਂ ਨੇ ਕਿੱਥੇ ਸਾਰੀ ਲਾਈ? ਬਾਕੀ ਪਾਪਾ ਤੁਹਾਨੂੰ ਪਤਾ ਸਵੇਰੇ ਕੀ ਹੈ? ਪਾਪਾ ਜੀ ਮੇਰਾ ਖਰਚੇ ਦਾ ਘਰ। ਪਾਪਾ ਮੈਂ ਵੈਸੇ ਤੁਹਾਡੇ ਕੋਲ ਪੁੱਛੀ ਸੀ, ਤੁਹਾਨੂੰ ਕੈਸੇ ਪਤਾ ਚੱਲਿਆ ਵੀ ਇਹ ਖਰਚੇ ਦੇ ਬਾਰੇ ਪੁੱਛਣ ਲੱਗਿਆ? ਅੱਛਾ ਬੋਕਰ ਲੈ ਆਏ ਨੇ ਤੇ ਬੋਕਰ ਮਾਰੀਓ ਹੋ ਜਾਏਗਾ ਉਹ ਕੀ ਦਬੜੋਟ ਦਬੜੋਟ ਉਹ ਫੜ ਬੋਕਰ ਦਬੜੋਟ ਹੋ ਜਾਏਗਾ। ਚਲੋ ਜੀ, ਅਬ ਹਮ ਪੁਲ ਪੇ ਚੱਲ ਰਹੇ ਹੈ। ਪੁਲ ਬੜਾ ਵੱਡਾ ਲਿਓ ਜੀ, ਗਬਰੋਟ ਕਰ ਦੇ। ਗਬਰੋਟ ਕਰ ਦੇਗੇ, ਠੀਕ। ਪੁਰਾਣਾ ਮਿਸਤਰੀ ਕਹਿੰਦਾ ਹੁੰਦਾ ਸੀ ਗਬਰੋਟ ਕਰ, ਗਬਰੋਟ ਕਰ। ਸਾਡਾ ਪੁਰਾਣਾ ਮਿਸਤਰੀ ਧੋਖੇਬਾਜ਼ ਨਿਕਲਿਆ। ਉਹ ਇੰਜ ਕਰ ਦੇ, ਇੰਜ ਕਰਨ ਨਾਲ ਕਿਹੜਾ ਇਹ ਫਿਰ ਪਟਿੰਦਾ ਨਹੀਂ ਦਾ ਪੁੱਤਰ। ਅੱਛਾ ਹਾਂ, ਵਾਹ, ਮੈਨੂੰ ਨਹੀਂ ਪਤਾ ਸੀ। ਉਧਰ ਵੀ ਆ ਕਰਨਾ ਗਬਰੋਟ ਗਬਰੋਟ, ਪਾਪਾ ਜਾਣ ਜਾਣ ਕੇ ਕਹਿਣ ਦਿਆ ਹੈ। ਪਾਪਾ ਅਕਸਰ ਜਿਹਨਾਂ ਜਿਹੜੇ ਘਰਾਂ 'ਚ ਮਤਲਬ ਟੈਲਾ ਟੂਲਾ ਲੱਗਣੀਆਂ ਨਹੀਂ, ਆਪਾਂ ਪਲਸਤਰ ਤੋਂ ਬਾਅਦ ਇੰਜ ਇੰਜ ਕਰਦੇ ਨਾ ਉੱਤੇ, ਹੈ ਨਾ। ਲਓ ਜੀ, ਲੈ ਜੀ ਗਬਰੋਟ ਹੋ ਗਿਆ ਪਾਪਾ। ਲਓ ਜੀ, ਇਹ ਗਬਰੋਟ ਤਿਆਰ ਹੋ ਗਿਆ। ਗਬਰੋਟ ਤਾਂ ਖਰਾਬ ਹੋ ਗਿਆ, ਦੁਬਾਰਾ ਗਬਰੋਟ ਕਰੋ। ਪਾਪਾ ਜੀ ਤੁਸੀਂ ਸਾਰਾ ਸੀਮਟ ਤਾਂ ਇੱਦਾਂ ਹੀ ਲਾਈ ਜਾਂਦਾ ਹੈ ਇਹ। ਪਾਪਾ ਵੇਖ ਲਓ, ਮੰਮਾ ਨੇ ਸਾਰਿਆਂ ਨੂੰ ਜਾਣ ਦਿੱਤਾ, ਮੈਨੂੰ ਨਹੀਂ ਮਹਿੰਦੀ ਲਾਉਣ ਜਾਣ ਦਿੱਤਾ। ਮਹਿੰਦੀ ਲਵਾਉਣ ਤੂੰ ਲਾ ਤਾਂ ਲਈ ਮਹਿੰਦੀ? ਪਾਪਾ ਇੱਕ ਹੱਥ ਤੇ ਹੀ ਲਾਈ, ਉਹ ਵੀ ਖਰਾਬ ਹੋ ਗਏ। ਐ ਇੱਥੋਂ ਵੀ ਪਾਪਾ ਗਬਰੋਟ ਕਰ ਰਹੇ ਨੇ। ਇਹ ਤਾਂ ਮਿਸਤਰੀ ਬਣ ਗਿਆ, ਮਿਸਤਰੀਆਂ ਵੱਲ ਵੇਖ ਵੇਖ ਕੇ ਪਾਪਾ ਅੱਧਾ ਮਿਸਤਰੀ। ਪਾਪਾ ਜੋ ਕੁਛ ਆਪਣੀ ਮਿਸਤਰੀਆਂ ਨਾਲ ਆਪਾਂ ਨਾਲ ਕੀਤਾ ਨਾ, ਆਪਾਂ ਪੂਰੇ ਮਿਸਤਰੀ ਆਪਾਂ ਨੂੰ ਉਹਨੂੰ ਬਣ ਜਾਣਾ ਚਾਹੀਦਾ ਸੀ ਵੀ ਉਹਨਾਂ ਦੇ ਸਿਰ ਤੇ ਹੀ ਨਾ ਰਹਿੰਦੀ, ਆਪੇ ਕਰ ਕੁਰ ਲੈਂਦੇ। ਵੈਸੇ ਮਿਸਤਰੀਆਂ ਦੀਆਂ ਮੌਜਾਂ ਨਹੀਂ, ਜਦੋਂ ਆਪਦਾ ਘਰ ਬਣਾਉਣਾ ਹੋਵੇ ਉਹਨਾਂ ਨੂੰ ਮਿਸਤਰੀ ਰੱਖਣਾ ਹੀ ਨਹੀਂ ਪੈਂਦਾ। ਹਾਂ ਪਾਪਾ ਤੁਸੀਂ ਵੀ ਮਿਸਤਰੀਆਂ ਦਾ ਕੋਰਸ ਕਰ ਲੈਂਦੇ, ਮਿਸਤਰੀ ਸਹੀ ਹੁੰਦੇ ਨੇ ਸਗੋਂ। ਤੇ ਬਾਕੀ ਜੀ ਅੱਜ ਮੇਰੀ ਮੰਮਾ ਹੋਈਆਂ ਕੱਪੜੇ ਛੱਪੜੇ ਧੋ ਕੇ ਸਾਰੀਆਂ ਸਫਾਈਆਂ ਕਰ ਰਹੀਆਂ। ਮੇਰੀ ਖਾਲਾ ਕਹਿਣ ਦੀ ਸੀ ਆਪਣਾ ਘਰ ਇੰਜ ਹੋਇਆ ਪਿਆ ਜਿੰਨੇ ਰੂੜੀ ਹੁੰਦੀ ਹੈ,
ਤੇ ਹੁਣ ਇਹਨੂੰ ਸਫਾਈਸੂ ਹੀ ਕਰੀਏ, ਠੀਕ ਹੈ? ਅਤੇ ਇਹ ਹੁਣ ਸਾਰੀ ਜਿਹੜੀ ਨਾ ਸਫਾਈਸੂ ਹੀ ਕਰਨੀ ਨੇ ਅੱਜ ਘਰ ਤੋਂ, ਅਤੇ ਝਾੜੂ ਝਾੜੂ ਜਿਹੜਾ ਮਾਰਤਾ ਹੋਇਆ ਵਾ ਮੈਂ ਅੰਦਰੋਂ ਕਮਰੇ 'ਚ ਚਾਦਰਾਂ ਝਾੜ ਕੇ ਵੀ ਵਿਛਾਤੀਆਂ ਨੇ ਅੰਦਰੋਂ, ਭਾਈ ਹਲੇ ਝਾੜੂ ਨਹੀਂ ਫੇਰਿਆ, ਅਤੇ ਉਹ ਵੀ ਸਾਰਾ ਕੁਛ ਕਰੀਏ, ਅਤੇ ਆਹ ਜਿਹੜੀਆਂ ਮਹਿੰਦੀ ਲਵਾਉਣ ਗਈਆਂ ਇਹਨਾਂ ਦੇ ਆਉਣ ਤੋਂ ਪਹਿਲਾਂ ਸਾਰਾ ਕੰਮ ਲਸ਼ ਪਸ਼ ਕਰ ਦੇਣਾ ਵਾ, ਅਤੇ ਮੈਂ ਸੋਚਿਆ ਵੀ ਜਿਹੜੇ ਸਟਿੱਕਰ ਨਾਲ ਮੈਂ ਆਹ ਮਹਿੰਦੀ ਲਾਈ ਨਾ ਮੈਂ ਉਹ ਸਟਿੱਕਰ ਸਾਫ਼ ਕਰਕੇ ਰੱਖ ਲਿਆ ਵਾ, ਉਹੀ ਸਟਿੱਕਰ ਨਾਲ ਮੈਂ ਇੱਧਰ ਮਹਿੰਦੀ ਲਾਉਣੀ। ਅੱਜ ਕੱਲ੍ਹ ਫੈਸ਼ਨ ਚੱਲਿਆ ਨਾ ਇੱਕੋ ਹੱਥ 'ਤੇ ਸੇਮ, ਮਤਲਬ ਦੋਵਾਂ ਹੱਥਾਂ 'ਤੇ ਸੇਮ ਸੇਮ ਮਹਿੰਦੀ ਲਾਉਣੀ, ਅਤੇ ਮੈਂ ਉਵੇਂ ਦੀ ਲਾਉਣੀ ਜੋ ਮਰਜ਼ੀ ਹੋ ਜਾਵੇ, ਪਰ ਉਹ ਹੁਣ ਰਾਤ ਨੂੰ ਲਾਵਾਂਗੀ। ਹੁਣ ਕੋਈ ਕੰਮ ਕਰ ਕਰਾ ਦਈਏ, ਨਹੀਂ ਤਾਂ ਮੰਮਾ ਨੇ ਕਹਿਣਾ ਘਰ ਵਿਹਲੀ ਸਾਂ ਤਾਂ ਕੀ ਕੀਤਾ। ਉੱਤੇ ਆਪਾਂ ਚੱਲਣਾ ਹੈ, ਉੱਤੇ ਛੱਤ ਮਾੜੀ ਪੱਟੀ ਨਾ, ਇੰਜ ਕਰ ਗਬਰੋਟ ਕਰਨੀ। ਚਲੋ ਫਿਰ ਗਬਰੋਟ ਕਰਨ ਚੱਲ ਗਏ। ਝਾੜੂ ਫੜ ਉੱਤੇ, ਤੂੰ ਗਬਰੋਟ ਕਰ ਪਾਪਾ ਪਾਪਾ। ਚਲੋ ਜੀ ਕੋਈ ਨੀ, ਛੱਤ ਤੋਂ ਸਫਾਈ ਕਰ ਰਹੀ ਹੋ ਨਾ, ਈਦ ਦੇ ਦਿਹਾੜੇ ਛੱਤ ਹੀ ਕੱਢਣੇ ਨੇ। ਅੱਛਾ ਅੱਜ ਛੱਤ ਤੇ ਪੱਖਾ ਵੀ ਲਵਾ ਲੈਣਾ। ਹਾਂ ਮੈਂ ਵਿਖਾ ਕੇ ਆਈ ਹਾਂ ਛੱਤ ਤੇ ਪੱਖਾ, ਮੈਨੂੰ ਮੰਮਾ ਨੇ ਦੁਪਹਿਰੇ ਦੱਸਿਆ, ਮੰਮਾ ਉਧਰੋਂ ਲੈ ਕੇ ਆਈ ਨਾ ਜਿੱਧਰ ਆਪਣਾ ਸਮਾਨ ਪਿਆ, ਉਦੋਂ ਮੰਮਾ ਨੇ ਮੈਨੂੰ ਦੱਸਿਆ ਸੀ। ਚਲੋ ਹੁਣ ਅਸੀਂ ਆਪਦੇ ਘਰ ਆ ਨਾਲ ਪਰੇ ਭਾਈ। ਚਲੇ ਜੀ ਅਬ ਹਮ ਗਬਰੋਟ ਕਰਨੇ ਜਾ ਰਹੇ ਹੈਂ। ਪਾਪਾ ਗਬਰੋਟ ਆਪਨੇ ਇਧਰ ਕਰਨੀ ਹੈ, ਉੱਤੇ ਚਲੋ ਮੈਂ ਬਾਲਾ। ਚਲੋ ਪਾਪਾ ਬਾਲੇ ਸ਼ਾਲੇ ਅੱਜ ਪਾਪਾ। ਲੋ ਜੀ ਇਧਰੋਂ ਵੀ ਲੈਂਟਰ ਤੋਂ ਮਿਸਤਰੀਆਂ ਨੇ ਛਾਪਰ ਲਾਤਾ ਹੋਇਆ ਵਾ। ਛਾਪਰ ਉੱਡਾ ਤਾਂ ਹੋਇਆ ਇੱਥੇ ਨਾ, ਛਾਪਰ ਦੀ ਵਜ੍ਹਾ ਤੋਂ ਜ਼ਿਆਦਾ ਹਵਾ ਸੁਣਦੀ। ਹਾਂ ਇਹ ਗਲੀ ਵੀ ਮੈਂ ਸਾਫ਼ ਕਰਵਾਤੀ। ਹਾਂ ਲਸ਼ ਪਸ਼ ਹੋ ਗਈ ਗਲੀ ਤਾਂ, ਇੱਥੇ ਇੱਥੇ ਉਧਰੋਂ ਇਧਰੋਂ ਤੇ ਇਧਰੋਂ ਸਾਈਕਲ ਤੇ। ਅੱਛਾ ਹਾਂਜੀ ਹਾਰਡ ਫਰਸ਼ ਉਹ ਤਾਂ ਲੈ ਕੇ, ਉਹ ਤਾਂ ਇੱਕੋ ਜਿਹਾ ਪੈ ਜਾਵੇ ਜਿਵੇਂ ਮਰਜ਼ੀ ਸਾਈਕਲ ਭਜਾਈ ਫਿਰ। ਹਾਂ ਮੈਂ ਗਲੀ 'ਚ ਤਾਂ ਜਾਂਦੀ ਨਹੀਂ, ਫਿਰ ਮੈਂ ਘਰ ਹੀ ਸਾਈਕਲ ਭਜਾਈ ਫਿਰਨੀ। ਜ਼ਿਆਨ ਸਾਨ ਰੋ ਰੋ ਕਮਲੇ ਹੋ ਜਾਂਦੇ ਤੇ ਸਾਨੂੰ ਵੀ ਸਾਈਕਲ 5 ਮਿੰਟ ਵਾਸਤੇ। ਹੁਣ ਮੁੰਡੇ ਪਤਾ ਨਹੀਂ ਕਿੱਦਾਂ ਚਲੇ ਗਿਆ, ਮੇਰਾ ਰਾਦਾ ਸੀ ਵੀ ਇਹ ਗਬਰੋਟ ਕਰ ਦਿੰਦੇ। ਪਾਪਾ ਆਪਾਂ ਰਲ ਕੇ ਕਰ ਦਿੰਦੇ ਹਾਂ, ਇਹਦੇ 'ਚ ਕਿਹੜੀ ਦੇਰ ਲੱਗੂ। ਚਲੋ ਹੁਣ ਚੱਲ ਗਏ ਉੱਤੇ, ਇੱਟਾਂ ਚੱਕਣੀਆਂ ਸੀ। ਤੂੰ ਕਿਵੇਂ ਇੱਟਾਂ ਚੱਕਣੀ? ਹਾਏ ਚੱਕ ਲਾਂਗੇ ਇੱਕ ਇੱਕ ਕਰਕੇ, ਅੱਧੀ ਅੱਧੀ ਕਰ। ਐ ਜੀ ਸਾਡਾ ਥਾਪਾ ਜਿੰਨੀ ਗਬਰੋਟ ਹੋਈ ਪਈ। ਐ ਜੀ ਸਾਡੀ ਗੈਲਰੀ, ਇਹਦੇ ਵੀ ਗਬਰੋਟ ਹੋਈ ਪਈ। ਐ ਵੀ ਗਬਰੋਟੋ ਗਬਰੋਟ ਹੋਈ ਪਈ, ਠੀਕ ਹੈ। ਚਲੋ ਵੀ ਐ ਸਾਡੀਆਂ ਪੌੜੀਆਂ, ਇਹਨਾਂ ਦੀ ਗਬਰੋਟ। ਸਾਡੀ ਵਾਸ਼ਰੂਮ ਦੀ ਕੱਲ ਖਰਾਬ ਕਰ ਗਿਆ ਮਿਸਤਰੀ, ਇਹ ਵੀ ਗਬਰੋਟ ਕਰ ਗਿਆ ਜੀ। ਓਲ ਇਹ ਪਤਾ ਨਹੀਂ ਕਿਵੇਂ ਬੰਦ ਹੋਵੇਗਾ। ਪਾਪਾ ਇਹਨੂੰ ਇੱਦਾਂ ਹੀ ਰਹਿਣ ਦੇ ਜਿਹੜਾ ਰੰਗ ਚਾ। ਜਦੋਂ ਬੰਦਾ ਹੱਸਦਾ ਹੋਵੇ ਕੋਈ ਕੰਮ ਨੀ ਹੁੰਦਾ ਸਹੀ, ਪੁੱਛੋ ਤੇ। ਇਹ ਚੰਗਾ ਤੁਸੀਂ ਫੇਰਾ ਲਾ ਦਿੱਤਾ ਇੱਧਰੋਂ ਚੜ ਕੇ ਇੱਧਰ ਇੱਦਾਂ। ਚਲੋ ਜੀ ਐਂ ਹੁਣ ਨਾ ਸਾਰਾ ਮੈਂ ਝਾੜੂ ਝਾੜੂ ਫਰਾ ਕੇ ਨਾ, ਤੇ ਫਿਰ ਤੁਹਾਨੂੰ ਵਹਾਣੀ ਆ ਵੀ ਆਇਸ਼ਾ ਵੀ ਕੁਛ ਕਰ ਸਕਦੀ। ਚਲੋ ਜੀ ਹੁਣ ਨਾ ਮੈਂ ਝਾੜੂ ਝਾੜੂ ਫੇਰ ਲਿਆ ਤੇ ਤੁਹਾਨੂੰ ਇੱਕ ਮਜ਼ੇ ਦਾ ਸੀਨ ਵਾਵਾ। ਤੁਹਾਨੂੰ ਵਾਵਾ ਦੇਰ ਹੋ ਗਈ ਆ, ਸੀਨ ਨਹੀਂ ਵਹਾਇਆ ਸੀ। ਇੱਧਰ ਵੇਖੋ, ਵਾਓ ਜਸਟ ਲੁਕਿੰਗ ਲਾਈਕ ਵਾਹ, ਕਰੀਬ ਸੇ ਦੇਖੇ ਜੀ ਗਾਈਸ, ਹੈ ਨਾ ਇੱਥੋਂ ਸਹੀ ਲੱਗਦਾ। ਐ ਕਿਆ ਸੀਨ ਹੈ ਬਈ, ਗੱਲ ਹੋ ਗਈ। ਚਲੋ ਜੀ ਆਉਣ ਨਾਲ ਆਈ ਪਾਣੀ ਸਪਰਿਟ ਕੀਪਰ, ਹੱਥ ਖਰਾਬ ਹੋ ਗਿਆ ਤੇ ਆਇਸ਼ਾ ਦਾ ਵੀ ਹੱਥ ਖਰਾਬ ਹੈ, ਤੇ ਉਹ ਗੱਲ ਉਹ ਹੀ ਨਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ। ਇੱਕ ਹੋਰ ਗੱਲ ਪਾਪਾ, ਮੈਨੂੰ ਤੁਹਾਡੇ ਨਾਲ ਗਿਲਾ ਹੈ, ਤੁਸੀਂ ਮੈਨੂੰ ਕਿਹਾ ਸੀ ਵੀ ਛੱਤ ਝਾੜੂ ਮਾਰ ਤੇ ਇੰਨਾ ਕੋ ਗੰਦ ਨਿਕਲੇਗਾ, ਤੇ ਆਹ ਕਿੰਨਾ ਵੇਖੋ ਇੱਧਰ ਵੇਖੋ, ਬਰਫ਼ ਵਾਲੀ ਕੁਲਫੀ ਮੰਗਾ ਕੇ ਦੋ। ਕਿੱਧਰ ਗਈ ਕੁੜੀ,
ਤੇ ਉਹ ਨਾ ਹੋਰ ਅਸੀਂ ਹੱਥ ਹੀ ਸਾਫ਼ ਕਰਨੇ, ਸਾਡੇ ਸਾਰੇ ਹੱਥ ਖਰਾਬ ਹੋ ਗਏ ਨੇ। ਜਿੱਥੇ ਲਾਰ ਹੋਇਆ ਬੁੱਢੀਆਂ ਬੜੀਆਂ ਜੰਮਰ ਦੀ ਕਰਦੀਆਂ ਛੱਡਣ ਦੀਆਂ ਹਰ ਸ਼ਹਿਰ ਨੂੰ ਹੱਥ ਹੁੱਥ ਮਾਰ ਕੇ ਚੱਲ ਵੀ ਪਾਣੀ ਪਰ ਬਾਬੇ ਦਾ ਐਲਾਨ ਕਰਨ ਦਾ ਵੀ ਤਰੀਕਾ ਵੇਖੋ, ਪਾਣੀ ਪਾਲੋ ਪਾਣੀ ਆ ਗਿਆ। ਚਲੋ ਜੀ ਹੁਣ ਮੈਂ ਸਾਰਾ ਸਮਾਨ ਚੱਕ, ਮਾਸ਼ਾਅੱਲਾ ਜੀ ਹੁਣ ਮਗਰਬ ਦੀਆਂ ਅਜ਼ਾਨਾਂ ਹੋ ਗਈਆਂ ਨੇ ਤੇ ਜੀ ਅਸੀਂ ਆਮਨਾ ਤੇ ਲਾਈਏ ਜੀ ਮਹਿੰਦੀ, ਜਿਹੜੇ ਮੰਮਾ ਨੇ ਸਾਨੂੰ ਸਟਿੱਕਰ ਲਿਆ ਕੇ ਦਿੱਤੇ ਅਸੀਂ ਆਮਨਾ ਪਾਈ ਮਹਿੰਦੀ ਵਾਲੇ ਘਰੋਂ ਭੱਜ ਆਈ, ਕਹਿੰਦੀ ਮੈਂ ਨਹੀਂ ਉੱਥੇ ਮਹਿੰਦੀ ਲਵਾਉਣੀ ਲਵਾਉਣੀ, ਮੈਂ ਘਰ ਹੀ ਲਾਣੀ, ਅਸਲ 'ਚ ਆਮਨਾ ਦੇ ਦੋਵੇਂ ਹੱਥ ਖਰਾਬ ਹੋ ਗਿਆ ਸੀ, ਜਿੱਥੇ ਜਿੱਥੇ ਮਹਿੰਦੀ ਲੱਗੀ ਇੱਥੋਂ ਇੱਥੋਂ ਆਮਨਾ ਦਾ ਹੱਥ ਖਰਾਬ ਹੋ ਚੁੱਕਿਆ ਸੀ, ਫਿਰ ਅਸੀਂ ਲਾਈ ਮਹਿੰਦੀ, ਇਹ ਮੇਰੇ ਪਾਪਾ ਨੇ ਪਾਈ ਮਹਿੰਦੀ, ਪਾਪਾ ਜੀ ਨੇ ਲਾਈ ਹੈ, ਪਤਾ ਨੀ ਕੀ ਹੈ ਮੈਨੂੰ ਆਪ ਨੀ ਪਤਾ। ਅੱਛਾ ਤੂੰ ਪੂਰੇ ਹੱਥ ਤੇ ਲਾ, ਗੱਲ ਸਹੀ ਹੈ, ਇੱਥੇ ਇੱਕ ਤੇ ਪੂਰੇ ਹੱਥ ਤੇ ਲਾਉਣੇ ਹੈ, ਚਲੋ ਇੱਕ ਮੈਂ ਹੁਣ ਪੂਰੇ ਹੱਥ ਤੇ ਲਾਉਣੀ, ਇਹ ਗੁੰਦੇ ਹੀ ਨੇ ਹਨਾ, ਇਹ ਮੇਰਾ ਤੇਰਾ ਮਸ਼ਵਰਾ ਇਹ ਲਾ, ਠੀਕ ਹੋ ਗਿਆ, ਇਹ ਬਹੁਤ ਬਹੁਤ ਅੱਛੀ ਲੱਗੀ, ਬਹੁਤ ਪਾਪਾ ਪਾਪਾ ਜੀ ਇਹ ਬਹੁਤ ਅੱਛੀ ਲੱਗੀ ਭਾਈ, ਮੇਰੇ ਪਾਪਾ ਤਾਂ ਕਿੱਧਰ ਵਾਰ ਕਰਦੀਆਂ ਕਰਨਗੇ, ਇਹ ਜੀ ਆਪਾਂ ਦੇ ਪਾਪਾ ਬੱਕਰਾ ਘਰੇ ਲਿਆਂਦਾ, ਅਸੀਂ ਪਹਿਲਾਂ ਠੋਕਾ ਲੱਗਿਆ ਕਿੱਲਾ, ਫਿਰ ਮੰਮਾ ਸ਼ੁਰੂ ਹੋ ਗਈ, ਫਿਰ ਮੰਮਾ ਸ਼ੁਰੂ ਹੋ ਗਈ, ਮੰਮਾ ਕਹਿੰਦੇ ਚਲੋ ਇਹਨੂੰ ਛੱਡ ਕੇ ਆਓ, ਜਦੋਂ ਉਹਨੂੰ ਚੱਡਲ ਜਿਹਾ ਉਹਨੇ ਸਾਨੂੰ ਬੜਾ ਕਰਕਾਇਆ, ਪੁੱਤਰ ਤੂੰ ਜਾਣ ਕੇ ਦਲੀਲ ਹੋਣਾ, ਆਹ ਇਹਨੂੰ ਬਹੁਤਾ ਬੱਕਰਿਆਂ ਦਾ ਸ਼ੌਕ ਹੈ ਪਾਪਾ, ਘਰ ਬਣ ਲਵੇ ਇਹਨੂੰ, ਚਾਰ ਬੱਕਰੇ ਰੱਖਦੇ ਨੇ ਫਿਰ ਨਾ ਸਾਂਭੇ, ਉਹ ਆਹ ਕੋਠਲਾ ਜਿਹੜੀ ਇਹਨੇ ਬੱਕਰਿਆਂ ਵਾਸਤੇ ਇੱਥੇ ਨੂੰ ਬੱਕਰੇ ਰੱਖਦੇ ਦੋ ਪਾਸੇ ਦਾ ਤਵਾ ਨੂੰ ਰਾਜ ਦੀ, ਆਹ ਲੋ ਜੀ ਆਪ ਹੀ ਵੰਡਣ ਦੇ ਲਾ, ਮੈਂ ਬੱਕਰੇ ਬਾਹਰ ਵਿੱਚ ਆਤੀ ਹੈ ਚੂਤੀਆਂ ਮਾਰਦੇ ਨੇ, ਆਹ ਹੈ ਥੋੜਾ ਕੋ ਗਾਂ ਗਾਂ ਖਾਣ ਕੇ ਮੈਂ ਐਡਾ ਖੁੱਲਾ ਟੈਰਸ ਬਣ ਜਾਣਾ ਸੀ, ਜੀਬੋ ਗਰੀਨ ਮਿਸਤਰੀ, ਚਲੋ ਜਿਵੇਂ ਦਾ ਪੁੱਤਰ ਨਸੀਬਾ ਚੋਲੋ, ਪਾਪਾ ਕਿਹੜਾ ਤੁਸੀਂ ਕਿਹਾ ਸੀ, ਐ ਨੀ ਕਿਹਾ ਸੀ, ਐ ਕਿਹਾ ਸੀ ਨਾ, ਪਚੱਤਰ ਵਾਰੀ ਲਾ ਲਾ ਕੇ ਸਟਿੱਕਰ ਲਾ ਰਿਹਾ ਹੈ, ਆਪ ਵਿਚਾਰਨ ਨੂੰ ਨਹੀਂ ਕਰਦਾ ਪਈ, ਐਸ਼ਾ ਨਹੀਂ ਨਿਕਲਦੀ ਗਬਰੋਟ, ਐ ਬਾਕੀ ਇੱਥੇ ਆਪ ਲਾ, ਐ ਤਾਂ ਪੂਰਾ ਹੀ ਗਬਰੋਟ, ਮੈਂ ਲਾ ਦੇ ਮੈਂ ਹੱਥਾਂ, ਹਾਂ ਲਾ, ਮੇਰੀ ਉਂਗਲ ਤੇ ਰੰਗ ਚੜ ਜਾ, ਕੁਛ ਨਹੀਂ ਹੁੰਦਾ ਕੈਮੀਕਲ ਹੈਗਾ ਪਾਪਾ, ਕੁਤਕ ਤਾਂ ਨਹੀਂ ਦੇਣਾ ਕਰ, ਚਲੋ ਗਾਇਸ ਪਾਪਾ ਕੋ ਗਬਰੋਟ ਚ, ਚੁੱਪ ਬੇਟਾ ਚੁੱਪ, ਖਰਾਬ ਹੋ ਗਿਆ ਪਾਪਾ, ਸੀਰੀਅਸ ਹੋ ਗਿਆ ਹੁਣ ਪਾਪਾ, ਖਰਾਬ ਹੋ ਗਿਆ ਪੁੱਤਰ, ਜਿੱਥੇ ਮਹਿੰਦੀ ਮੈਂ ਲਾਵਾਂਗਾ ਨਾ
ਉੱਥੇ ਖਰਾਬ ਨਹੀਂ ਹੁੰਦੀ, ਹੋਰ ਤੂੰ ਆਪ ਭਾਵੇਂ ਖਰਾਬ ਕਰ ਲੈ, ਠੀਕ ਹੈ ਨਾ? ਠੀਕ, ਇਸ ਚੀਜ਼ ਦੀ ਮੇਰੀ ਗਰੰਟੀ ਹੈ। ਮੈਂ ਅੱਜ ਮਹਿੰਦੀ ਵੀ ਨਹੀਂ ਲੱਗਿਆ, ਸਿੱਧਾ ਕਰ ਰਹੇ ਜੁੰਗਲਾ ਗਾਈਸ, ਦੁਆ ਕਰੇ ਗਬਰੋਟ ਹੋ ਰਿਹਾ, ਈਦ ਕੀ ਰਾਤ ਗਬਰੋਟ ਕਿਸੇ ਪੰਗੇ ਕੀਤੀ ਜਾਵੀ ਪੁੱਤਰ ਤੇ ਫਿਰ ਗਬਰੋਟ ਹੀ ਹੋਣਾ। ਪਾਪਾ ਮਹਿੰਦੀ ਨਹੀਂ ਲਿਆ, ਮੈਂ ਛੱਡ ਦਿੱਤ, ਮਹਿੰਦੀ ਵਾਧੂ ਪਈ ਇੱਥੇ ਲੈ ਪਾ ਲਾ ਖਰਾਬ ਹੋ ਗਈ ਤੇ ਤੁਹਾਡੀ ਆਪਦੀ ਜ਼ਿੰਮੇਵਾਰੀ ਹੋਣੀ ਜੇ ਪਾਪਾ ਤੁਸੀਂ ਮੈਨੂੰ ਤਾਂ ਨਹੀਂ ਕਹਿੰਦਾ। ਨਹੀਂ ਵੀ ਖਰਾਬ ਵੀ ਤਾਂ ਹੋ ਹੀ ਸਕਦੀ ਅੱਲਾ ਵੱਲੋਂ, ਐ ਵੇਖੋ ਆਮ ਨਾ ਇੱਧਰ ਉੱਧਰ ਦਸੀਨ ਵਾਲ ਆਮ ਨਾ ਇੱਧਰ ਕਰਨਾ ਲੋ ਜੀ ਇੰਜ ਕਰਕੇ ਪਲੱਗ ਵੀ ਮਾੜਾ ਕੋ ਰੰਗ ਹਾਂ ਉਂਗਲਾਂ ਸਿੱਧੀਆਂ ਕਰ ਲੋ ਮੈਡਮ। ਪਾਪਾ ਤੁਸੀਂ ਝਿੜਕਾ ਦਿੱਤੀ ਜਾਂਦਾ ਏ ਤੜਕਾ, ਪਾਪਾ ਧਿਆਨ ਨਾਲ, ਬਾਬਾ ਧਿਆਨ, ਬਾਬਾ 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 ਝਿੜਕਾ ਵਾਲੀ ਕੇ ਪਾਪਾ ਅੰਦਰ ਨੂੰ ਗਾਣੇ ਯਾਦ ਆ ਲੱਗਦੇ। ਹੁਣ ਜੀ ਟਾਈਮ ਹੋ ਗਿਆ ਤਕਰੀਬਨ ਰਾਤ ਦੇ 10 ਵੱਜ ਚੁੱਕੇ ਨੇ ਅਤੇ ਅਸੀਂ ਜੀ ਹਲੇ ਤੱਕ ਕੰਮ ਹੀ ਕਰ ਰਹੇ ਹਾਂ ਆਪਦਾ ਜੀ, ਆ ਹਾਲ ਸਾਫ ਕਰਨ ਦੇ ਹਾਂ। ਘਰ ਬਣਾਉਣੇ ਕੋਈ ਸੌਖੀ ਜਿਹੀ ਗੱਲ ਨਹੀਂ ਆ, ਖਾਲਾ ਜੀ ਦਾ ਵਾੜਾ ਨਹੀਂ ਗਾ, ਪਾਪਾ ਮੰਮਾ ਦੀਆਂ ਮਿੰਨਤਾਂ ਕਰਨ ਦੇ ਨੇ ਵੀ ਚਾਹ ਲਾ ਕੇ ਰੋਟੀ ਖਾ ਲਾ, ਪਹਿਲਾਂ ਰੋਟੀ ਖਾ ਲਈਏ ਬਾਅਦ 'ਚ। ਮੈਂ ਕਹਿੰਦੀ ਨਾ ਮੈਂ ਆਪ ਜਾਣਾ ਨਾ ਮੈਂ ਤੁਹਾਨੂੰ ਜਾਂਦੇ, ਮੰਮਾ ਕਹਿੰਦੀ ਹਮ ਤੋ ਡੁੱਬੇਂਗੇ ਸਨਮ ਤੁਮੇ ਵੀ ਸਾਥ ਲੈ ਕੇ ਡੁੱਬੇਂਗੇ ਪਾਪਾ, ਮੰਮਾ ਆ ਕਹਿਣ ਦੇਈ ਜੇ ਮੰਮਾ ਖਾਂਦੀ ਨੀ ਹੈ। ਐ ਵੇਖੋ ਜੀ ਬਸ ਆਹ ਵੀ ਸੈਨ ਵਾਸਤੇ ਤਾਮੀਆ ਭਰਿਆ ਪਿਆ, ਆਹ ਵੀ ਭਰਿਆ ਪਿਆ ਸੈਨ, ਉਧਰ ਖੇਲ ਲਵੇ ਉਹੀ ਥੋੜਾ ਵਾ ਮੇਰੀ, ਆਹ ਵੇਖੋ ਜੀ ਪਾਪਾ ਕੀ ਸੀ ਆਪਾਂ ਕੀ ਉਦੋਂ ਦੇ ਕਹਿਣ ਦਿਆ ਸੀ, ਉਹ ਝਾੜੂ ਨਾਲ ਕੀ ਕਰਦਾ ਉਹ ਮਿਸਤਰੀ ਬਰੋਡ ਬਰੋਡ ਇਹ ਪੁੱਤਰ ਮੇਰੇ ਕੋ ਹੁੰਦਾ ਹੁੰਦਾ ਨਾ ਕੰਮ, ਹਾਂ ਤੇ ਆ ਜਦੋਂ ਮਿਸਤਰੀ ਆਏ ਸੀ ਘਰ ਉਦੋਂ ਹੀ ਹੋਇਆ, ਇਹ ਇੱਥੋਂ ਤੱਕ ਨੌਬਤ ਨਹੀਂ ਆਉਂਦੀ ਸੀ ਨਾ ਤੇਰੀ ਮੰਮਾ ਕੋ ਹੁੰਦਾ ਤੇ ਆਉਂਦਾ, ਹਾਂ ਤੇ ਨਾ ਮੇਰੇ ਕੋ ਲਓ ਵਿਚਾਰੀ ਫੇਰ ਵੀ ਲੱਗੀ ਹੋਈ। ਐ ਵੇਖੋ ਪਾਪਾ ਆ ਵੀ ਮੈਂ ਭਰਿਆ ਵਾ ਤੁਹਾਡੇ ਤੇ ਗੱਲ ਆਈ ਤੇ ਆ ਮੁੰਡਿਆਂ ਨੂੰ ਨਾ ਸਵੇਰ ਦਾ ਇਹਨਾਂ ਦੇ ਮਗਰ ਮਗਰ ਭੱਜ ਭੱਜ ਕੇ ਨਾ, ਲੋਕੀ ਚਾਂਦ ਰਾਤ ਤੇ ਮਹਿੰਦੀਆਂ ਲਾ ਚੂੜੀਆਂ ਪਾ ਇੰਜ ਕਰ ਉਂਜ ਕਰ, ਇੱਧਰ ਮੇਰੇ ਹੱਥ ਵੇਖੋ ਐਡੇ ਵਕਤਾ ਨਾ ਮਹਿੰਦੀ ਲਾਈਏ ਤੇ ਆ ਬਾਅਦ ਚ ਨਿੱਕੀਆਂ ਦੇ ਨਾਂ ਦੇ ਨਾਂ ਦੇ ਲੱਗ ਗਈ ਮਹਿੰਦੀਆਂ ਹੀ ਮਹਿੰਦੀਆਂ ਸੈਨੇ, ਚੱਲ ਚੱਕ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਹਾਂ ਚਲੋ ਉਹਨੂੰ ਨੀਂਦ ਆ ਗਈ, ਮੰਮ ਦੇ ਨਾਮ ਤੇ ਸਾਨੂੰ ਨੀਂਦੜਾ ਆ ਜਾਂਦੀਆਂ ਨੇ ਬਸ, ਅਸਲ ਚ ਨਾ ਉਹ ਛੱਤ ਤੇ ਜਿਹੜਾ ਪਾਣੀ ਸੀ ਨਾ ਖੜਾ ਹੋਇਆ ਉਹ ਵਿਚਾਰੇ ਜਿਹੜਾ ਨਾ ਉਹਦੀ
ਐਟਮ ਲਾਉਂਦੇ ਰਹੇ ਨੇ, ਕਦੀ ਉਹਨੂੰ ਕਮਰਿਆਂ 'ਚ ਤਰੋਂਕ, ਕਦੀ ਉਹਨੂੰ ਛੱਤਾਂ 'ਤੇ ਤਰੋਂਕ, ਕਦੀ ਉਹਨੂੰ ਕਿੱਥੇ ਤਰੋਂਕ, ਕਦੀ ਕਿਵੇਂ ਕਰ, ਕਦੀ ਕਿਵੇਂ ਕਰ, ਅਤੇ ਮਸਾਂ ਮਸਾਂ ਛੱਤ ਸਟਾਈ ਕਿਉਂ ਹੁਣ ਕਿੱਥੋਂ ਕਿੱਥੋਂ ਪਾਣੀ ਕੱਢੀ ਹੈ। ਹਾਂ ਇਹ ਘਰ ਨੇ ਮੈਨੂੰ ਲੱਗਦਾ ਦੇ ਦਿੱਤੀ ਪਾਪਾ ਚੱਲ ਕੋਈ ਨੀ ਖੈਰ ਆ ਜੀ ਸਾਡਾ ਜ਼ਿਆਦਾ ਹੀ ਘਰ ਦੀ ਟੈਨਸ਼ਨ ਲੈ ਗਏ ਬੱਜਾ ਪਤਾ ਕੀ ਆਪਣੇ ਕੋਈ ਕੋਈ ਜਗ੍ਹਾ ਨਹੀਂ ਹੈ ਜਗ੍ਹਾ ਨਹੀਂ ਹੈ ਮੈਂ ਤੇਰੀ ਮੰਮਾ ਨੂੰ ਕਿਹਾ ਸੀ ਵੀ ਕਿਰਾਏ ਤੇ ਕੋਈ ਮਕਾਨ ਲਈਏ ਉੱਥੇ ਕੋਈ 6 ਮਹੀਨੇ ਰਹਿ ਗਏ ਘਰ ਦੇ ਨੇ ਠੇਕੇ ਤੇ ਹੁਣ ਨੂੰ ਬਣ ਵੀ ਗਿਆ ਕੰਪਲੀਟ ਹੋ ਜਾਏਗਾ ਉਸ ਕਰਕੇ ਸਮਾਨ ਚਕਾਂਗੇ ਤੇ ਘਰ ਇਹਨੇ ਕਹਿੰਦਾ ਨਹੀਂ ਜੀ ਮੈਂ ਆਪਦਾ ਸਮਾਨ ਤੋੜਨਾ ਇਹ ਗੱਲ ਚ ਚੱਕ ਕੇ ਇਸ ਘਰ ਚ ਚੱਕ ਕੇ ਉਸ ਘਰ ਚ ਫਿਰ ਮੰਮਾ ਨੇ ਵੀ ਤੇ ਇੱਦਾਂ ਹੀ ਕਹਿਣਾ ਲਓ ਜੀ ਹੋ ਰਿਹਾ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ ਮੇਰੇ ਪਾਪਾ ਨੇ ਮੇਰੇ ਮਹਿੰਦੀ ਜਿਹੜੀ ਲਾਈ ਸੀ ਐਂ ਉਹਦਾ ਰਿਜ਼ਲਟ ਆਇਆ ਜੇ ਬਾਅਦ 'ਚ ਉਂਗਲੀਆਂ ਤਾਂ ਅਸੀਂ ਲਾਉਣਾ ਭੁੱਲ ਹੀ ਗਏ ਬਸ ਸਹੀ ਲੱਗ ਗਈ ਸੀ ਹੈ ਨਾ ਪਾਪਾ ਚਲੋ ਜੀ ਸਾਡਾ ਨਾ ਛੱਤ 'ਤੇ ਵੀ ਪੱਖਾ ਬੱਤੀ ਲੱਗ ਗਿਆ ਵਾ ਸ਼ੁਕਰ ਹੈ ਨਹੀਂ ਦਿਖਾਣੇ ਆ ਇਹ ਸਾਰਾ ਚੱਕ ਕੇ ਲੈਣੇ ਤੇ ਅਡਵਾਂਸ ਈਦ ਮੁਬਾਰਕ ਵੀ 2 ਘੰਟੇ ਰਹਿ ਜਾਣੇ ਈਦ ਮੁਬਾਰਕ ਦਾ ਬਲੌਗ ਸਾਨੂੰ ਬਣ ਹਾਂ ਚਲੋ ਜੀ ਠੀਕ ਹੈ ਈਦ ਮੁਬਾਰਕ ਮੇਰੇ ਵੱਲੋਂ ਵੀ ਤੇ ਅੱਲਾ ਵੀ ਜੀ ਮੇਰੇ ਨਾਲ ਤੇ ਨਵਾਂ ਸੱਤੇ ਮੈਂ ਤਾਂ ਨਹੀਂ 3 ਵਜੇ ਮੈਂ ਤਾਂ ਛੇਤੀ ਸੌ ਜਾਂਦੀ ਹੁੰਦੀ ਸੀ ਇਹ ਭਾਈ ਮੇਰੀ ਪਹਿਲੀ ਈਦ ਹੈ ਜਿਹਨੇ ਤੇ ਮੈਂ 10 ਵਜੇ ਤਿਕਰਾ ਜਾਗ ਜਾਂਦਾ ਹੀ ਆ ਨਹੀਂ ਤਾਂ ਅਸੀਂ ਸੋਏ ਇੱਕ ਵਾਰੀ ਮੈਨੂੰ ਯਾਦ ਹੈ ਰਾਤ ਦੇ 11 ਵਜੇ ਲਾਰ ਹੋਇਆ ਸੀ ਨਿੱਕੀ ਈਦ ਦਾ ਉਦੋਂ ਪਾਪਾ ਸਾਨੂੰ ਉਠਾ ਕੇ ਅੱਛਾ ਉਹ ਜੋ ਸਵਾਈ ਦੇ ਅਸੀਂ ਕਹੀਏ ਸਮਝੀਏ ਮਜ਼ਾਕ ਕਰਨ ਦੇ ਬਾਬਾ ਅਸੀਂ ਸੁੱਤੇ ਰਹੇ ਸਵੇਰੇ ਉੱਠ ਕੇ ਅਸੀਂ ਪਿੱਟੀਏ ਸੁਬਾਹ ਉੱਠ ਕੇ ਅਸੀਂ ਇੰਨਾ ਪਿੱਟੇ ਲੈ ਸਾਡੇ ਮਹਿੰਦੀ ਨਹੀਂ ਲੱਗੀ ਲੈ ਸਾਨੂੰ ਐਵੇਂ ਲੈ ਸਾਡਾ ਸੂਟ ਨਹੀਂ ਪੂਰਾ ਲੇਕਿਨ ਮੇਰੀ ਮੰਮਾ ਭਾਈ ਰਾਤ ਨੂੰ ਜਾਗ ਕੇ ਵੀ ਸਾਡੇ ਵਾਸਤੇ ਸਾਡੇ ਕੱਪੜੇ ਸੀਦੇ ਨਹੀਂ ਹੁੰਦੇ ਸੀ ਲੋ ਜੀ ਤਕਰੀਬਨ ਰਾਤ ਦੇ 12 ਵੱਜ ਚੁੱਕੇ ਨੇ ਤੇ ਹੁਣ ਜੀ ਸਾਰੇ ਉਧਰ ਸਫਾਈ ਸਫੂਈ ਕਰਕੇ ਆਏ ਨੇ ਠੀਕ ਹੈ ਤੇ ਹੁਣ ਜਿਹੜਾ ਨਾ ਖਾਣਾ ਸ਼ਾਣਾ ਖਾ ਰਹੇ ਨੇ ਹੁਣ ਜਾ ਕੇ ਸਾਨੂੰ ਰੋਟੀ ਲੱਭੀ ਹੈ ਸਾਰੇ ਸੋ ਗਏ ਹੋਏ ਨੇ ਆਮਨਾ ਹੁਸੈਨ ਤੇ ਮਤਲਬ ਸਾਰੇ ਕੋਈ ਨਹੀਂ ਸੁੱਤੇ ਆਮਨਾ ਹੁਸੈਨ ਤੇ ਘਰਾਰੂ ਸੁੱਤੇ ਨੇ ਬਾਕੀ ਅਸੀਂ ਜਾਗਣ ਦੇ ਹਾਂ ਠੀਕ ਹੈ ਤੇ ਇਹ ਵੇਖੋ ਪਾਪਾ ਤੇ ਜ਼ੈਨ ਰੋਟੀ ਖਾ ਰਹੇ ਨੇ ਹੈਲੋ ਕੈਸੇ ਹੈ ਇਹ ਸਾਰੀ ਦਿਹਾੜੀ ਨਹੀਂ ਸੌਂਦਾ ਇਹ ਕਦੀ ਇੱਧਰ ਫਿਰੀ ਜਾਏਗਾ ਕਦੀ ਉੱਧਰ ਫਿਰੀ ਜਾਏਗਾ ਫਿਰ ਇਹਨੂੰ ਇਸ ਟਾਈਮ ਨੀਂਦ ਆਈ ਹੁੰਦੀ ਹੈ ਅਤੇ ਫਿਰ ਇੱਦਾਂ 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 ਝੂਟੇ ਲੈਂਦਾ ਫਿਰ ਤਾਂ ਬੰਦਾ ਉਦੋਂ ਟਾਈਮ ਨਾਲ ਦੁਪਹਿਰ ਨੂੰ ਕਿੰਨੀ ਦੇਰ ਹੁੰਦੀ ਸੌਂ ਜਾਵੇ ਅਤੇ ਫਿਰ ਰਾਤ ਨੂੰ ਭਾਵਾਂ ਜਿੰਨੀ ਦੇਰ ਮਰਜ਼ੀ ਜਾਗਦਾ ਰਹੇ ਪਰ ਨਹੀਂ ਇੱਧਰ ਵੇਖੋ ਆਮਨਾ ਵੇਖੋ ਸੁੱਤੀ ਪਈ ਮਸਤ ਮਾਹੌਲ ਅਤੇ ਲਓ ਜੀ ਆਹ ਹੁਣ ਰੋਟੀ ਛੋਟੀ ਪਈ ਹੈ ਮੈਂ ਵੀ ਹੁਣ ਰੋਟੀ ਖਾਵਾਂ ਅਤੇ ਮੰਮਾ ਤੁਸੀਂ ਰੋਟੀ ਖਾ ਲਈ ਨਹੀਂ ਅੱਜ ਹਮ ਦੋਨੋਂ ਇਕੱਠੇ ਖਾਤੇ ਚਲੋ ਜੀ ਹੁਣ ਮੈਂ ਤੇ ਮੰਮਾ ਰੋਟੀ ਖਾਣ ਲੱਗੀ ਹਾਂ ਆਮਨਾ ਨੇ ਆਮਨਾ ਨੇ ਰੋਟੀ ਖਾ ਲਈ ਸੀ ਕਿ ਉਵੇਂ ਸੌ ਗਈ ਨਹੀਂ ਖਾ ਲਈ ਸੀ ਆਮਨਾ ਨੇ ਤੇ ਹੁਸੈਨ ਨੇ ਪਹਿਲੇ ਖਾ ਲਈ ਸੀ ਹਾਂ ਹੁਸੈਨ ਵੀ ਜੀ ਛੱਤ ਜਾ ਕੇ ਸੌ ਗਿਆ ਇਹਨੂੰ ਵੀ ਥੱਲੇ ਸੁੱਤਾ ਹੋਇਆ ਸੀ ਮੰਮਾ ਕਹਿੰਦੀ ਪੁੱਤਰ ਆਪਦੀ ਸੀਟ 'ਤੇ ਜਾ ਕੇ ਸੌਂ ਮੇਰੇ ਕੋਲ ਚੱਕ ਕੇ ਸੀੜੀਆਂ ਕੋਈ ਨਹੀਂ ਚੜੀਆਂ ਜਾਣੀਆਂ ਹਲੇ ਤੂੰ ਥੋੜ੍ਹਾ ਸੁੱਤਾ ਜਾ ਕੇ ਉੱਤੇ ਸੋਇਆ ਫਿਰ ਹੁਣ ਉਹ ਉੱਤੇ ਚਲਾ ਗਿਆ ਵਾ ਠੀਕ ਹੈ ਅਤੇ ਆਪਾਂ ਵੀ ਰੋਟੀ ਖਾਈਏ ਅਤੇ ਸੋਈਏ ਠੀਕ ਹੈ ਤੁਸੀਂ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਇੱਕ ਅੱਛਾ ਜਿਹਾ ਪਿਆਰਾ ਕਮੈਂਟ ਕਰੋ ਅਤੇ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਉਹ ਵੀ ਕਰੋ ਅਤੇ ਚਲੋ ਵੀ ਠੀਕ ਹੈ ਫਿਰ ਹੁਣ ਅੱਲਾ ਹਾਫਿਜ਼।